ਨਾਲ ਕਹਿੰਦੇ ਭਿੰਦਾ ਪਵਾਰਾ ਹੋਇਆ ਚਰਚਾ ਦੇ ਵਿੱਚ ਨੇ ਚੜਤਾ ਚੜਾਈ ਹੈ ਕਹਿੰਦੇ ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ ਆ ਕਰਕੇ ਆ ਕਰਕੇ ਆ ਕਰਕੇ ਪਹਿਲਵਾਨ ਹੁਣੀ ਕਹਿੰਦੇ ਮੌਸਮ ਚ ਹੋਇਆ ਮੀਂਹ ਵਾਲਾ ਕੀ ਖਾਣਾ ਪਹਿਲਵਾਨ ਸਮੋਸਾ ਚੱਲੂ ਜਾਂ ਹੋਰ ਕੁਝ ਖਾਣਾ ਬੋਲ ਕੇ ਉੱਚੀ ਦਾ ਨੀ ਦੱਸ ਲੋਕਾਂ ਨੂੰ ਬਾਅਦ ਚ ਪਤਾ ਲੱਗੇ ਤੇਰੇ ਕੀ ਖਾਣਾ ਸਪਰਿੰਗ ਰੋਲ ਸਪਰਿੰਗ ਰੋਲ ਤੇ ਹੋਰ ਕੋਈ ਪੇਸਟੀ ਪੂਸਟੀ ਜਾਂ ਹਲਕਾ ਫੁਲਕਾ ਕੁਛ ਚੱਲ ਪੇਸਟੀ ਵੀ ਕਿੰਨੀਆਂ ਖੁਰਾਕ ਹੀ ਤੂੰ ਇੰਨੀ ਆ ਜੱਟਾਂ ਦੀ ਹੈ ਦੱਸ ਦੇ ਫਿਰ ਸਾਰਿਆਂ ਨੂੰ ਇੱਕ ਵਾਰੀ ਜਿਹੜੇ ਇਹ ਗੱਲ ਕਹਿੰਦੇ ਧੱਕੇ ਨਾ ਖਲਾਉਂਦੇ ਦੋ ਕੁ ਦਿਨ ਘਰੇ ਲਿਜਾ ਕੇ ਦੇਖੋ ਫੇਰ ਪਤਾ ਲੱਗੂਗਾ ਧੱਕੇ ਨਾ ਖਲਾਉਂਦੇ ਨਾ ਤੁਹਾਡੇ ਡਰਮ ਖਾਲੀ ਕੀਤੇ ਧੱਕੇ ਨਾ ਖਲਾਉਂਦੇ ਕਿ ਧੱਕੇ ਨਾਲ ਖਾਂਦਾ ਆ ਦੱਸ ਦੇ ਮੜ ਜਾ ਇੱਕ ਵਾਰੀ ਬੋਲ ਕੇ ਪਹਿਲਵਾਨ ਹੁਣੀ ਪਹੁੰਚ ਗਏ ਜੀ ਪਹੁੰਚੇ ਵੀ ਅੱਜ ਉੱਥੇ ਆ ਬਾਕੀ ਆਪ ਦੇਖ ਲਓ ਹਲਵਾਈ ਦੀ ਦੁਕਾਨ ਤੇ ਕੀ ਖਾਣਾ ਇਹਨਾਂ ਚੋਂ ਦੱਸ ਕਿਹੜੀ ਚੀਜ਼ ਉੱਤੇ ਅੱਖ ਰੱਖਣੀ ਆ ਆਹ ਖਾਣਾ ਇਹਦਾ ਕੀ ਖਾਣਾ ਸੈਂਡਵਿਚ ਦਾ ਆਹ ਦੇਖਦਾ ਰੋਲ ਆਹ ਫਰੂਟ ਰੋਲ ਆਵੇ ਆ ਫਰੂਟ ਰੋਲ ਜੈਲੀਆਂ ਆਈਆਂ ਵਾਲਾ ਸਹੀ ਹੈ ਭਾਜੀ ਆਹ ਫਰੂਟ ਰੋਲ ਦੇ ਯਾਰ ਫਰੂਟ ਰੋਲ ਇੱਕ ਹਾਂ ਖਾਣਾ ਤੂੰ ਦੇਖੀ ਤਾਂ ਸਹੀ ਇੱਥੇ ਕੀ ਹੁੰਦਾ ਕਹਿੰਦਾ ਖਾਣਾ ਆਹ ਦੇਖੀ ਚੱਲ ਤੂੰ ਕੀ ਹੁੰਦਾ ਬਸ ਲੈ ਪਹਿਲਵਾਨ ਆਹ ਕਵਰ ਜਿਹਾ ਲਾ ਦੀ ਪਹਿਲਾਂ ਲੈ ਇਹਦੇ ਚਮਚਾ ਹੀ ਬਹੁਤ ਟਕਾ ਕੇ ਦਿੱਤਾ ਇਹਨਾਂ ਨੇ ਕਵਰ ਲਾ ਦੇ ਇਹਦਾ ਕਵਰ ਕਵਰ ਲਾ ਦੇ ਕਵਰ ਕਵਰ ਲਾ ਦੇ ਹਾਂ ਆਹ ਦੇ ਇੱਦਾਂ ਸ਼ਟਰ ਲਾ ਦੇ ਇਹਨੂੰ ਨਹੀਂ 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 ਕਵਰ ਨਹੀਂ ਲੈ ਆਹ ਚਮਚੇ ਚੁਮਚੇ ਦੀ ਤਾਂ ਲੋੜ ਹੀ ਨਹੀਂ ਆਹ ਲੈ ਕਿੱਥੇ ਗਿਆ ਦਿੱਤਾ ਹੀ ਨਹੀਂ ਤੂੰ ਤਾਂ ਕਿੱਥੇ ਗਿਆ ਫਰੂਟ ਰੋਲ ਤਾਂ ਦੇ ਦੇ ਇਹਨੂੰ ਫਰੂਟ ਰੋਲ ਤਾਂ ਦੇ ਦਿੱਤਾ ਹੀ ਨਹੀਂ ਤੂੰ ਤਾਂ ਉਹਨੂੰ ਕੀ ਹੋ ਗਿਆ ਦੇਖਦਾ ਇਹ ਪੁਰਾਣੇ ਹੀ ਹੈ ਬਹੁਤ ਦੂਰੋਂ ਆਏ ਕਾਲੇ ਪਾਣੀਓ ਛੁੱਟ ਕੇ ਹੋਰ ਕੀ ਖਾਣਾ ਉਹ ਦੇਖ ਸੈਂਡਵਿਚ ਕੁਛ ਸੈਂਡਵਿਚ ਖਾਣਾ ਕਿਹੜਾ ਖਾਣਾ ਸੈਂਡਵਿਚ ਆਹ ਸੈਂਡਵਿਚ ਵੀ ਦੇ ਦੀ ਯਾਰ ਬਸ ਢਿੱਡੀ ਭਰ ਗਈ ਚੱਲ ਠੀਕ ਆ ਭਰ ਗਈ ਕਹਿੰਦਾ ਢਿੱਡੀ ਲਓ ਜੀ ਹੜੰਬਾ ਹਜੇ ਭਰਿਆ ਨਹੀਂ ਆ ਹਜੇ ਕਹਿੰਦਾ ਹੋਰ ਖਾਣਾ ਦੇਖ ਖੋਲ ਕੇ ਦੇਖ ਕਦਾਂ ਸਾਈਡ ਤੋਂ ਖੋਲ ਸਾਈਡ ਤੋਂ ਛੱਡ ਆਹ ਫੜ ਕੀ ਕਹਿੰਦਾ ਸਿੱਸਿਆ ਫੁੱਸਿਆ ਲੰਘਾ ਦੀ ਆਹ ਤੇ ਟੇਪ ਲੱਗੀ ਹੁੰਦੀ ਹੈ ਇਹਨੂੰ ਉੱਥੇ ਹਾਂ ਟੇਪ ਲੱਗੀ ਆ ਉੱਥੇ ਤੇ ਚੱਲ ਪਵੇ ਹੜੰਬਾ ਚੱਲ ਪਵੇ ਚੱਲ ਪਵੇ ਉੱਥੇ ਨੀ ਸਿੱਟਣਾ ਇਹ ਚੱਲ ਕੋਈ ਨੀ ਹੁਣ ਕੋਈ ਨੀ ਕੋਈ ਨੀ ਆਹ ਤਾਂ ਰਹਿਣ ਦੇ ਇਹਦਾ ਕੀ ਖਾਣਾ ਸੋਸ ਲੈ ਅੱਗੇ ਤਾਂ ਸੋਸ ਨਾਲ ਹੀ ਖਾਂਦਾ ਅੱਗੇ ਤਾਂ ਸੋਸ ਨਾਲ ਹੀ ਖਾਂਦਾ ਤੂੰ ਮਸਾ ਹੌਲੀ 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 ਭਲਵਾਨ ਹੌਲੀ ਹੜੰਬਾ ਜ਼ਿਆਦਾ ਨੀ ਚਲਾਉਣਾ ਬਸ ਖਤਮ ਕਿੱਥੇ ਗਿਆ ਸੈਂਡਵਿਚ ਕਿੱਥੇ ਗਿਆ ਸੈਂਡਵਿਚ ਸਪਰਿੰਗ ਰੋਲ ਕਿੱਥੇ ਗਿਆ ਦਿਖਾ ਤਾ ਸਹੀ ਲੋਕਾਂ ਨੂੰ ਹੈ ਕੀ ਸੀ ਇਹਨਾਂ ਤਾਂ ਦਰਸ਼ਨ ਕਰਾ ਦੇ ਹੈ ਕੀ ਸੀ ਲਓ ਜੀ ਇੱਧਰ ਜਿਮ ਹੋ ਗਿਆ ਕਹਿੰਦੇ ਪੂਰਾ ਭਲਵਾਨ ਦਾ ਭਲਵਾਨ ਕਦਾਂ ਲੱਤਾਂ ਕਦਾਂ ਕਰਦੀਆਂ ਚੂੰ ਚੂੰ ਪਾਵਰ ਡਾਊਨ ਨਹੀਂ ਹੋਈ ਹਾਂ ਹੜੰਬਾ ਚੱਲੂ ਉੱਥੇ ਵੀ ਇਹ ਦੱਸ ਦੇ ਲੋਕਾਂ ਨੂੰ ਤਾਂ ਜਿੰਨਾ ਖਾਂਦਾ ਮੈਂ ਓਨਾ ਫਿਰ ਐਕਸਰਸਾਈਜ਼ ਵੀ ਓਨੀ ਵੱਧ ਲਾਉਣਾ ਵਾ ਐਵੇਂ ਨੀ ਫਿਰ ਭਲਵਾਨ ਬਚਦਾ ਕਹਿੰਦੇ ਹੈ ਨਹੀਂ ਅੱਜ ਕਦੇ ਲੱਤਾਂ ਸੈੱਟ ਵਾ ਜਾਂ ਕਦੇ ਕਰਦੀਆਂ ਚੂੰ ਚੂੰ ਸਹੀ ਆ ਭਲਵਾਨ ਹੋਣਾ ਨੇ ਪਿੰਟ ਜੀ ਅੱਜ ਜਿਮ ਲਾ ਦਿੱਤਾ ਕਹਿੰਦੇ
ਤੇ ਹੋਰ ਸੁਣਾ ਕੋਈ ਗੱਲਬਾਤ ਭਲਵਾਨ। ਲੋਕੀ ਤੇਰੀ ਆਵਾਜ਼ ਸੁਣਨ ਨੂੰ ਤਰਸਦੇ ਆ, ਬੋਲਿਆ ਕਰ, ਤੂੰ ਬੋਲਦਾ ਨੀ, ਸੰਗਦਾ ਰਹਿੰਦਾ। ਦੱਸ ਸੰਗ ਦਾ ਕਾਰਨ ਕੀ ਆ ਤੇਰੀ ਦਾ, ਇੱਧਰ ਮੂੰਹ ਕਰਕੇ ਦੱਸ। ਸੋਫੀ ਆਉਂਦੀ ਆ ਸੰਗ ਤੇ ਪੀਤੀ ਤੇ ਟੱਬਰ ਚ ਲੱਗਦਾ ਅੰਕਲ ਕਿਦਾਂ। ਲਓ ਜੀ, ਭਲਵਾਨ ਹੋਣਾ ਦਾ ਵੀ ਹੋ ਗਿਆ ਜਿਮ ਪੂਰਾ, ਤੇ ਹੁਣ ਜਾ ਕੇ ਹੜੰਬਾ ਚਲਾਉਣਾ। ਕਹਿੰਦਾ ਕਿੰਨਾ ਕੁ ਚਲਾਉਣਾ, ਖਾਈ ਉਸ ਹਿਸਾਬ ਨਾਲ ਭੋਗਤੇ ਜਾਣਾ ਆਪਾਂ। ਨਵੇਂ ਕੱਪੜੇ ਪਾ ਕੇ ਆ ਨਾ, ਟੋਰ ਕੱਢ ਕੇ ਜਾਣਾ, ਠੀਕ ਆ, ਨਵੀਂ ਪੈਂਟ ਤੇ ਨਵੀਂ ਕਮੀਜ਼। ਚੱਲ ਠੀਕ ਆ, ਓਕੇ ਜੀ, ਭਾਜੀ ਲੱਗੇ ਤਾਂ ਦੌੜਨ, ਬਾਕੀ ਆਪਾਂ ਵੀ ਚੱਲੇ ਹੁਣ ਘਰ ਨੂੰ। ਹਾਂਜੀ ਭਲਵਾਨ ਜੀ, ਕਿੱਧਰ ਆਏ ਅੱਜ? ਓ ਰੋਕ ਲਾ ਰੋਕ ਲਾ, ਭਲਵਾਨ ਬੈਠਾ, ਸਾਡਾ ਕੁਛ ਜਾਣਾ ਨੀ, ਤੇਰਾ ਰਹਿਣਾ ਨੀ, ਜੈਪ ਪਾ ਲੈਣਾ ਟੈਂਪੂ ਤੇ ਭਲਵਾਨ ਹੋਣਾ ਨੇ। ਕਹਿੰਦਾ ਬੋਲਟ ਤੇ ਜਾਣਾ ਸੀ ਭਲਵਾਨ, ਕਹਿੰਦਾ ਇੱਧਰ ਮਿਲੋ, ਬੱਸ ਚ ਨਿਆਣੇ ਬਾਏ ਕਰਦੇ ਤੈਨੂੰ ਆਦੇ। ਭਲਵਾਨ ਦੇ ਬੀਮ ਪਵਾਉਣਾ ਅੰਦਰ ਸਮਾਨ, ਕਹਿੰਦੇ ਪਚਦਾ ਨੀ ਆ, ਭੁੱਖ ਘੱਟ ਲੱਗਦੀ ਆ ਹਜੇ, ਸਰੀਆ ਲੈਣ ਆਏ ਆ। ਕਿੰਨੇ ਸੂਤ ਤਾਂ ਲਈਏ, ਆਹ ਦੇਖੀ ਭਾਜੀ, ਆਹ ਉੱਧਰ ਡੈਗ ਚ ਲਾਏ ਦੇ ਤਾਂ, ਆਹ ਮੋਟਾ ਪੈ ਜੂ ਦਰੀਆ ਹੈ ਨਾ ਟਿੱਡ ਚ। ਚੱਲ ਆ ਜਾਓ ਅੰਕਲ, ਕਿੰਨੇ ਰੁਪਏ ਕਿਲੋ ਆ, ਕੁਆਂਟਲ ਕਿੰਨੇ ਨੂੰ ਆ ਸਰੀਆ? ਪਤਾ ਨੀ ਫਿਰ, ਚਲੋ ਅੰਦਰ ਹੀ ਪੁੱਛਦੇ ਆ ਜਾਓ। ਚੱਲ ਭਲਵਾਨ, ਜੇ ਛੋਟਾ ਸਰੀਆ ਪਵਾ ਦਈਏ, ਪਹਿਲਾਂ ਤਾਂ ਭਾਜੀ ਪਹਿਲਾਂ ਤਾਂ ਕੁਛ ਖਾਣ ਨੂੰ ਮੰਗਾਓ, ਬ੍ਰੇਕਫਾਸਟ ਨਹੀਂ ਕੀਤਾ ਭਲਵਾਨ ਹੋਣਾ ਨੇ। ਉਦਾਂ ਨੀ ਰਾਜ ਹੋਣਾ, ਆ ਜਾ ਬਹਿ ਜਾ ਭਲਵਾਨ, ਗੱਲਬਾਤ ਸੁਣਾ ਹੋਰ। ਕੀ ਖਾਣਾ ਦੱਸ ਅੰਕਲ ਹੋਣਾ ਨੂੰ, ਕੀ ਖਾਣਾ ਕੀ ਖਾਣਾ, ਇੱਧਰ ਬੋਲ ਕੇ ਦੱਸ, ਬੋਲ ਕੇ ਸੰਘਣਾ ਨੀ ਹੈ, ਉੱਚੀ ਜੋ ਮਰਜ਼ੀ ਹੋਵੇ, ਜੋ ਮਰਜ਼ੀ, ਵੈਜ ਨੋਨ ਵੈਜ ਸਭ ਕੁਛ ਹੀ ਛੱਡਣਾ ਨੀ। ਹਾਂ ਨੱਕ 'ਚ, ਨੱਕ 'ਚ ਖਰੇ ਬਿੱਲੀ ਛੱਡਣੀ ਪੈਣੀ ਆ। ਚੱਲ ਹੁਣ ਘਰ ਜਾ ਕੇ ਕੱਢੀ, ਉੱਥੇ ਨਾ ਕੱਢੀ। ਹੋਰ ਗੱਲਾਂ ਬਾਤਾਂ ਕੋਈ ਸੁਣਾ ਲੋਕਾਂ ਨੂੰ, ਨਹੀਂ ਠੀਕ ਆ, ਠੀਕ ਆ ਜੀ। ਭਲਵਾਨ ਮੋੜ ਕੇ ਦਿਖਾ ਫਿਰ ਦੰਦਾਂ ਨਾ ਸਰੀਆ, ਇਹਨਾਂ ਨੂੰ ਮੋੜ ਦੂੰਗਾ। ਕਿੰਨੇ ਕੁਆਂਟਲ ਹੋ ਗਿਆ ਸਰੀਆ ਹੈ? 11 ਕੁਆਂਟਲ ਭਾਜੀ, ਮਿਲ ਲਿਆ, ਹਿਸਾਬ ਲਾ ਲਾ ਪਹਿਲਾਂ 11। ਉਹ ਲੱਗਣਾ ਤਾਂ ਬਹੁਤ ਆ ਉੱਧਰ ਲੱਦਿਆ। ਕਿੰਨੇ ਕੁਆਂਟਲ ਹੋ ਗਿਆ ਭਾਜੀ? ਸਹੀ ਆ, ਦੇਖਿਆ ਫਿਰ ਮੈਥ, ਮੁੰਡੇ ਦਾ ਮੈਥ ਚੈੱਕ ਕਰੋ, BA ਵਾਲਾ, ਭਲਵਾਨ ਵਾਲਾ। ਤੂੰ ਏਦਾਂ ਹੁਣ ਉੱਪਰ ਬਹਿ ਜਾਣਾ, ਉੱਥੇ ਸਰੀਆ ਕੋਈ ਕੱਢੇ ਨਾ, ਪਿੱਛੋਂ ਖਿੱਚੇ ਜਾਂਦੇ, ਖਿੱਚੇ ਨਾ ਕੋਈ ਜਾਂਦੇ, ਜਿੱਦਾਂ ਗੈਨ ਲਾ ਪੂਰੇ। ਹੋਰ ਮਗਰੋਂ ਕੱਢ ਕੇ ਉੱਪਰ ਬਹਿ ਜਾਣਾ ਟੈਂਪੂ ਤੇ, ਠੀਕ ਆ। ਆ ਛੋਟੇ ਛੋਟੇ ਦੇ ਦੇਣੇ, ਮੋਢੇ ਤੇ ਰੱਖ ਕੇ ਲੈ ਜਾਣੇ ਭਲਵਾਨ ਨੇ। ਭਲਵਾਨ ਉਹਨਾਂ ਨੇ ਕਹਿੰਦੇ ਕਰਾਤਾ 80 ਕਿਲੋ। ਲਓ ਜੀ ਕਰ ਲਓ ਚੈੱਕ, ਕਹਿੰਦੇ ਹੋ ਗਿਆ ਪੂਰਾ ਭਲਵਾਨ, ਹੋ ਗਿਆ ਪੂਰਾ ਬਿੱਲ। ਹੁਣ ਪੁੱਛ ਲੈ ਇੱਧਰ ਕਿਸ਼ਤਾਂ, ਕਿਸ਼ਤਾਂ ਕਰਾ ਲਈਏ ਫੇ, ਬਜਾਜ ਵਾਲਿਆਂ ਦਾ ਕਾਰਡ ਚੱਲੂ ਭਾਜੀ, ਬਜਾਜ ਫਾਈਨਾਂਸ। ਬਾਰਾਂ ਕਿਲੋ ਪੂਰੀ, ਬਾਰਾਂ ਬਾਰਾਂ ਲੈ, ਉਹ ਤੇ ਵੱਧ ਹੀ ਆ, ਉਹ ਤੇ ਪੂਰੀ ਬਾਰਾਂ ਲੈ ਚੱਕ। ਬਲ ਗਹਿਣੇ ਦੇ ਹੋਰ ਇੱਕ ਵੀ ਬਲ ਹਨਾ, ਰਾਜ ਨਾ ਕੋਈ ਕੱਟ ਕੁੱਟ ਲਵੇ।
ਸਰੀਆਂ ਦੇ ਉੱਤੇ ਬਹਿ ਜਾ ਰੱਖ ਕੇ ਇਹਨੂੰ ਤਾਂ ਨੂੰ ਪੂਰੀ ਆ ਤਾਰ ਚੱਲ ਆ ਜਾ ਹੁਣ ਬਿੱਲ ਦੇ ਆਈਏ ਇਹਦਾ ਸਰੀਆ ਲੈ ਲਿਆ ਜੀ ਬਾਕੀ ਛੋਟੇ ਹਾਥੀ ਚ ਵੱਡਾ ਹਾਥੀ ਬਿਠਾਇਆ ਉਹ ਦਿਖਾਉਂਦੇ ਸਾਨੂੰ ਕਹਿੰਦਾ ਭਾਰ ਜ਼ਿਆਦਾ ਆ ਕਿਤੇ ਛੱਤ ਛੁੱਤ ਨਾ ਥੱਲੇ ਆ ਜਾਵੇ ਭਾਜੀ ਭਲਵਾਨ ਨਾ ਫੇਰੀ ਸਾਡਾ ਸਰੀਏ ਨਾ ਸਹੀ ਆ ਭਲਵਾਨ ਏਦਾਂ ਛੱਤ ਤੇ ਹੱਥ ਰੱਖ ਕੇ ਰੱਖ ਜੇ ਆਇਆ ਤੇ ਫੜ ਤਾਂ ਲਊਂਗਾ ਠੀਕ ਆ ਭਾਰ ਜ਼ਿਆਦਾ ਆ ਬਾਕੀ ਕਹਿੰਦਾ ਸੈੱਟ ਵਾ ਸਹੀ ਬੈਠਾ ਚੱਲ ਠੀਕ ਆ ਉਹ ਡੱਬਾ ਪਿਆ ਭਾਜੀ ਦਾ ਦੇਖਦਾ ਕੁਛ ਹੈਗਾ ਖਾਣਾ ਉਹਨੂੰ ਚੜ ਜਾ ਭਾਜੀ ਦੇ ਦੇ ਇਹਨੂੰ ਰੋਟੀ ਇਹੀ ਤਾਂ ਲੋੜ ਨਹੀਂ ਆ ਦੰਦ ਕਦੋਂ ਕੰਮ ਆਉਣੇ ਦਿਖਾ ਦੰਦ ਭਲਵਾਨ ਲੋਕਾਂ ਨੂੰ ਮੜ ਜਾ ਆਹ ਦੇਖ ਲਓ ਸਰੀਏ ਕੀ ਪਹਾੜ ਚ ਲਾ ਲਿਓ ਏਡੇ ਏਡੇ ਦੰਦ ਆ ਇਹਦੇ ਤਾਂ ਕੇਲੇ ਰੋਈ ਜਾਂਦੇ ਸੀ ਕਹਿੰਦੇ ਭਲਵਾਨ ਦੇ ਢਿੱਡ ਚ ਜਾਣਾ ਭਲਵਾਨ ਦੇ ਢਿੱਡ ਚ ਜਾਣਾ ਮੈਂ ਕਿਹਾ ਦੇਖ ਲਓ ਫਿਰ ਜਾਣ ਦਾ ਰਾਸਤਾ ਹੈਗਾ ਉੱਥੋਂ ਆਉਣ ਦਾ ਹੈ ਨਹੀਂਗਾ ਕਦਾਂ ਬਖਸ਼ ਦੀ ਜਾਨ ਇਹਨਾਂ ਦੀ ਜੇ ਕਦਾਂ ਖਾ ਲੈਣੇ ਬਖਸ਼ਣੀ ਨੀ ਜਾਨ ਕਾਹਦੇ ਕਾਹਦੇ ਬਖਸ਼ ਦੇ ਮੈਂ ਕਹਿੰਦਾ ਜਾਨ ਲੈ ਜੀ ਆ ਗਿਆ ਸਾਫ਼ ਤਾਂ ਕੇਲਾ ਚੱਕ ਚੱਕ ਤਾਂ ਗੁਰਦੀਪ ਕਿੱਦਾਂ ਰੋਟੀ ਖਾ ਲਈ ਖਾਣੀ ਆ ਜੇ ਅੱਜ ਕਿਧਰੋਂ ਭਾਗਾਂ ਵਾਲਾ ਦਿਨ ਚੜਿਆ 11 ਵਜੇ ਤੱਕ ਨੈਨਾ ਨੀ ਤੋੜਿਆ ਹਜੇ 7 ਮਿੰਟ ਉੱਪਰਲੇ ਵੀ ਦੱਸ 7 ਮਿੰਟ ਉੱਪਰਲੇ ਵੀ ਕੱਢੇ ਆ ਜਿਹੜੇ ਉਹ ਅਲੱਗ ਵਾ ਕਿੱਦਾਂ ਖਾਧਾ ਨੀ ਕੁਛ ਕੀ ਹੋਇਆ ਇੰਨਾ ਟਾਈਮ ਕਾਹਦੇ ਲਾਉਂਦੇ ਘੁੱਗੀ ਇਹਨੂੰ ਛੇਤੀ ਲਿਆਓ ਕਿੰਨੇ 50 ਕੜਾਈਏ ਪੈਂਦੇ ਆ ਉਹ ਨਾਲ ਬੌਂਸਰ ਵੀ ਆਇਆ ਉਧਰ ਠੀਕ ਆ ਇਧਰ 50 ਕਹਿੰਦੇ ਕੜਾਈਏ ਪੈਂਦੇ ਆ ਵਿੱਚ ਮੇਰੇ ਖਿਆਲ ਨਾਲ 12 ਤਾਂ ਰਾਜ ਖਲਾਰਿਆਂ ਦੇ ਆ ਜਿੱਦਾਂ ਦੀ ਟਰਾਲੀ ਆ ਅੱਜ ਖਿਲਰੀ ਜਾਣ ਦੇ ਸਾਡਾ ਲੈਂਟਰ ਪਵਾ ਕੇ ਹਨਾ ਟਰੈਕਟਰ ਟਰਾਲੀ ਅੱਜ ਬਿਰਧ ਆਸ਼ਰਮ ਛੱਡਿਆ ਉਹ ਮੇਰਾ ਵੀਰ ਬਸ ਹੁਣ ਇਹ ਖਤਮ ਹੈ ਚੀਜ਼ਾਂ ਹੁਣ ਭਲਵਾਨ ਸਹੀ ਕਰਦੇ ਪਏ ਕੰਮ ਸਹੀ ਆ ਨੀ ਕੜਾਈਏ ਪੂਰੇ ਪਾਉਂਦੇ ਪਏ ਆ ਕਿੰਨੇ ਹੋ ਗਏ ਗਿਣੇ ਆ ਤੇ ਭੁੱਖ ਤਾਂ ਨੀ ਲੱਗੀ ਭੁੱਖ ਸੀਮਿੰਟ ਦਾ ਬੋਰਾ ਖਲਾਈਏ ਮੈਂ ਕਿਹਾ ਤੈਨੂੰ ਫੇਰ ਅਦਰਕ ਵਾਲੀ ਕੀ ਕਿਹੜੀ ਹਾਂ ਇੱਧਰ ਸਮਾਨ ਆ ਗਿਆ ਤੇਰਾ ਸੌ ਸਮੋਸਾ ਇਹ ਸਿਰਫ ਲੂਣ ਦੇਖਣਾ ਤੂੰ ਬਾਕੀ ਢਿੱਡ ਤੇਰਾ ਫੇਰ ਭਰਾਉਂਦੇ ਆ ਠੀਕ ਆ ਓਏ ਆ ਜਾ ਆ ਲੰਗਰ ਦਾ ਬੈਰੀ ਬੈਠਾ ਨਹੀਂ ਤਾਂ ਗੱਤਾਂ ਵੀ ਨੀ ਲੱਭਣ ਦੇਣਾ ਇਹਨੇ ਆ ਦੇਖ ਲਓ ਇੱਧਰ ਖੁਸ਼ ਹੋਈ ਜਾਂਦਾ ਭਲਵਾਨ ਤੇਰੇ ਹੱਥੀ ਸਮੋਸੇ ਅੱਜ ਗਏ ਆ ਪਚ ਜਾਊਗੇ ਇਹਨਾਂ ਨੂੰ ਪਚ ਜਾਊਗੇ ਇਹਨਾਂ ਨੂੰ ਹਾਂ ਨਾਲ ਜਾ ਤੇ ਦਵਾਈ ਵੀ ਲੈ ਦੇ ਟੱਟੀਆਂ ਦੀ ਸਾਰਿਆਂ ਨੂੰ ਇੱਕ ਇੱਕ ਖੁਰਾਕ ਦੇ ਦੇ 500 ਦਿਹਾੜੀ 1000 ਡਾਕਟਰ ਦਾ ਤੇ ਉਦੋਂ ਅੱਖਾਂ ਮੀਟ ਕੇ ਦੇ ਸਮੋਸੇ ਨਿਗਾਹ ਲੱਗੇ ਹੀ ਨਾ ਤੇਰੀ ਸਮੋਸਿਆਂ ਨੂੰ ਜਿਹੜੇ ਆ ਚਟਣੀ ਵੀ ਚਾਹੇ ਬਾਹਰ ਹੀ ਡੁੱਲੀ ਜਾਵੇ ਅੱਖਾਂ ਨਹੀਂ ਖੋਲਣੀਆਂ ਤੂੰ ਤੈਨੂੰ ਇਦਾਂ ਕਰ ਤੇਲੀ ਉਹ ਲਿਆਉਂਦੇ ਆ ਜਿਹੜਾ ਘੋੜੇ ਤੇ ਨਹੀਂ ਹੁੰਦਾ ਇਦਾਂ ਸਾਈਡਾਂ ਨੂੰ ਨਹੀਂ ਦੇਖਦਾ ਕੱਲਾ ਜਿੱਦਾਂ ਗੱਬੇ ਸਾਈਡਾਂ ਨੂੰ ਦੀਦੀ ਆ ਇਹਦੇ ਘੋੜੇ ਨਾਲ ਉਹ ਨਹੀਂ ਸਰਨਾ ਉਹ ਨੀਲਾ ਸੋਸਾ ਪਾਉਣਾ ਪੈਣਾ ਹਾਥੀ ਵਾਲਾ ਜਿਹੜੇ ਅੱਖਾਂ ਮੀਟ ਕੇ ਪਾ ਬਚਾ ਲਓ ਸਮੋਸੇ ਬਚਾ ਹੁੰਦੇ ਬਚਾ ਲਓ ਓਏ ਛੇਤੀ ਛੇਤੀ ਸਾਫ ਤੇ ਖਾ ਲਓ ਗਰਮ ਗਰਮ 4-4 5-5 ਨਗਾ ਜਾਓ ਇਦੀ ਆ ਗਿਆ ਇੱਧਰ ਅੱਧਾ ਘੰਟਾ ਹੁਣ ਰੈਸਟ ਕਰੋ ਬਹਿਣ ਨੂੰ ਕੁਰਸੀਆਂ ਤਾਂ ਹੈ ਨਹੀਂ ਆਜੋ ਤੁਹਾਨੂੰ ਇਹਦੀ ਗੋਦੀ ਚ ਬਿਠਾਉਂਦੇ ਬੁੱਧੂ ਤੇ ਪੱਟਾ ਪੁੱਟਾ ਤੇ ਬਿਠਾਉਂਦੇ ਆਜੋ ਆ ਮੈਂ ਕੀ ਆ ਜਾਂਦਾ ਹੁੰਦਾ ਇਹਨੂੰ ਆ ਦੇ ਇੱਕ ਹੋਰ ਆ ਗਿਆ ਆ ਗੋਲੇ ਨੂੰ ਸਮੋਸਾ ਦਿੱਤਾ ਕਹਿੰਦੇ ਮੰਮੀ ਨੂੰ ਦੇ ਕੇ ਆਉਣੇ ਪਹਿਲਾਂ ਫੇਰ ਖਾਣੇ ਆ ਚੱਕਮਾ ਨਹੀਂ ਹੱਥੇ ਖਾਣੇ ਖਾ ਲਾ ਤੂੰ ਹੋ ਗਿਆ ਇੱਧਰ ਕੰਮ ਸ਼ੁਰੂ ਅੱਜ ਕਹਿੰਦਾ ਹੌਲੀ ਖਾਣਾ ਥੋੜਾ ਢਿੱਡ ਭਰਿਆ ਕਿੰਨਾ ਕੁ ਹੌਲੀ ਆ ਇਹ ਤੁਸੀਂ ਆਪ ਦੇਖ ਲਿਓ ਹਜੇ ਹੌਲੀ ਖਾਧਾ ਵਾ ਆ ਲੱਗ ਗਈ ਜੀ ਸ਼ਰਤ ਕਹਿੰਦੇ ਜੂਸ ਕੌਣ ਪੀਂਦਾ ਜ਼ਿਆਦਾ ਬੁੱਧੂ ਜਾਂ ਇੱਧਰ ਭਲਵਾਨ ਭਲਵਾਨ ਹੁਣ ਕਹਿੰਦੇ ਕੋਕ ਨੀ ਪੀਣੀ ਜੂਸ ਹੀ ਪੀਣਾ ਫਰੈਸ਼ ਜੂਸ ਲਿਆਂਦਾ ਹੁਣ ਇਹਲੀ ਚੱਲ ਭਲਵਾਨ ਦੋਨੇ ਗਲਾਸਾਂ ਚ ਪਾ ਪਹਿਲਾਂ ਦੇਖਦੇ ਕੌਣ ਪੀਂਦਾ ਜ਼ਿਆਦਾ ਚੱਲ ਚੱਲ ਰੁਕ ਜਾ 2 ਮਿੰਟ ਚੱਲ ਚੱਕ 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 ਆਹ ਫੜ ਕੇ ਰੱਖ ਫੜ ਕੇ ਬਸ ਦੇਖਦੇ ਕੌਣ ਰੁਕਣਾ ਜਿਹੜਾ ਰੁਕ ਗਿਆ ਉਹਦੇ ਸਰ ਪੈਸੇ ਪੈ ਜਾਣੇ ਆ
ਨਹੀਂ ਨਹੀਂ ਚੱਲ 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 ਦੋ ਦੋ ਹੋ ਗਏ ਦੋ ਦੋ ਓਏ ਉੱਤੇ ਡੋਲ ਲਿਆ ਉੱਤੇ ਡੋਲ ਲਿਆ ਉਹਨੇ ਓਏ ਉੱਤੇ ਡੋਲ ਲਿਆ ਉੱਤੇ ਚੱਲ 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 ਇਹਦੀ ਮੂੰਹ ਮੂੰਹ ਕਰਕੇ ਆ ਕਰਕੇ ਆ ਕਰਕੇ ਆ ਕਰਕੇ ਹੜੰਬਾ ਚਲਾ ਕੇ ਤੇ ਭੁੱਖ ਲੱਗ ਗਈ ਗੋਲੇ ਭਲਵਾਨ ਹੋਣਾ ਨੂੰ ਤੇ ਕਹਿੰਦੇ ਬਿਰਿਆਨੀ ਖਾ ਕੇ ਆਉਣੀ ਬਾਕੀ ਰਾਜਸਥਾਨੀ ਊਠ ਵੀ ਆ ਗਿਆ ਤੇ ਬਾਕੀ ਵੀ ਲਿਆਂਦੇ ਗਿਆਨੀ ਕਲਮਾ ਵਾਲੇ ਨੂੰ ਜਿਆਦਾ ਖਿਲਾਇਓ ਇਹਨੂੰ ਟੱਟੀਆਂ ਲਵਾ ਕੇ ਜਾਣ ਤੋੜ ਕੇ ਚੱਲ ਆ ਜਾ ਕਿੱਧਰ ਜਾਣਾ ਚੱਲ ਆ ਜਾ ਕੀ ਆ ਜਾ ਕਿੱਦਾਂ ਦੀ ਹੈ ਬਿਰਿਆਨੀ ਮੈਂ ਨੀ ਖਾਣੀ ਆ ਜਾਓ ਜੀ ਚਾਰ ਲਾ ਲੈ ਚਾਰ ਦਮ ਵਾਲੀ ਕਿਹੜੀ ਮੇਰੀ ਆ ਲਾ ਲਈ ਚਾਰ ਤੇ ਆ ਉਹ ਨਹੀਂ ਹੋਣੀ ਕਰੀ ਨਹੀਂ ਹੋਣੀ ਗ੍ਰੇਵੀ ਨਹੀਂ ਆ ਚਟਨੀ ਕੱਲੀ ਹੋਣੀ ਤੇ ਪਿਆਜ ਦੋ ਮਿੰਟ ਆ ਰਹੀ ਆ ਦੇਖੋ ਆ ਪਤੀਲਾ ਇੰਨਾ ਕਾ ਆ ਤਾਂ ਪੂੰਜਿਆ ਚਿਕਨ ਕਿਹੜਾ ਵਿੱਚ ਚਿਕਨ ਪਤੀਲਾ ਹੀ ਖਲਾ ਇਦਾਂ ਨਹੀਂ ਰੱਜਣਾ ਇਹਨਾਂ ਨੇ ਆ ਲੈ ਕਿੱਥੇ ਦੀ ਖਾਣੀ ਹੈਦਰਾਬਾਦ ਦੀ ਕਿੱਥੇ ਭਲਵਾਨ ਕਲਕੱਤੇ ਦੀ ਖਾਣੀ ਜਾਂ ਹੈਦਰਾਬਾਦ ਦੀ ਬਿਰਿਆਨੀ ਕਿੱਥੇ ਦੀ ਖਾਣੀ ਜਲੰਧਰ ਵਾਲੀ ਹੌਲੀ ਨਹੀਂ ਨਹੀਂ ਆਹ ਤਾਂ ਹਾਡੀ ਆ ਹਾਡੀ ਦੇ ਤਾ ਬਸ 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 ਹੱਡ ਨੀ ਖਾਣਾ ਹੈਦਰਾਬਾਦ ਦੀ ਆ ਖਾਓ ਇਧਰ ਹੱਡ ਤਾਂ ਭਲਵਾਨ ਨੇ ਉਹਦੇ ਚ ਰੌਂਡ ਸਿੱਟੇ ਮੂੰਹ ਚ ਟੇਸਟ ਆਈ ਜਾਣਾ ਚੌਲ ਵੀ ਖਾ ਲਾ ਜਾਂ ਮੀਟ ਤੇ ਨਹੀਂ ਆਉਂਦੀ ਚਮਚੇ ਨਾ ਭਲਵਾਨ ਚਮਚੇ ਨਾ ਨਹੀਂ ਹੌਲੀ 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 ਇਧਰ ਦੇਖਦਾ ਕਹਿੰਦਾ ਚਰਾਉਂਡ ਖੇਡਦੇ ਆ ਤੇਰੀ ਕਿੱਥੇ ਆ ਤੇਰੀ ਕਿੱਥੇ ਆ ਗਾਣਾ ਹਣਾ ਵੇਖਿਆ ਅੱਜ ਆਪਾਂ ਕਹਿੰਦਾ ਸੀ ਕਦੀ 2 ਵਜੇ ਪਿਛਲੇ ਬਲੋਗ ਚ ਇੱਕ ਚ ਨੰਬਰ ਪਾਤਾ ਸੀ ਹੌਲੀ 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 ਉਹ ਚਮਚਾ ਵੀ ਖਾ ਜਾਣਾ ਉਹਦੇ ਨਾਲ ਹੀ ਓਏ ਕਿੱਥੇ ਗਏ ਓਏ ਬਸ ਇਹਨੂੰ ਦਿਖਾਓ ਪਹਿਲਾਂ ਆ ਜਾ ਤੂੰ ਆ ਉੱਥੇ ਇਹਨੂੰ ਦਿਖਾਓ ਪਹਿਲਾਂ ਖਾਂਦਾ ਇਹ ਹੜੰਬਾ ਲਿਆਂਦਾ ਇਧਰ ਤਸੱਲੀ ਕਰਾਉਣ ਲੱਗੇ ਆ ਕਹਿੰਦੇ ਬੁੱਧੂ ਹੁਣੀ ਭਲਵਾਨ ਮੂੰਹ ਹੁਣੀ ਧੋ ਕੇ ਹਟ ਗਏ ਅੱਜ ਤੇ ਭਲਵਾਨ ਨੇ ਖਾਧਾ ਆ ਟੇਬਲ ਦਾ ਕੀ ਬਣਾਤਾ ਥੱਲੇ ਦੇਖ ਲਓ ਕੀ ਬਣਾਤਾ ਕਿੱਦਾਂ ਭਾਜੀ ਟੇਸਟ ਕਿੱਦਾਂ ਹੈ ਇਹਨਾਂ ਦੇ ਆ ਜਾਓ ਹੱਥ ਲਿਆਓ ਸਾਡੇ ਵੱਡੀਏ ਪਹਿਲਾਂ ਆ ਜਾਓ ਬਸ ਹੋਰ ਠੀਕ ਆ ਰੋਲਾ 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 ਇਹਦਾ ਮੇਰੇ ਖਿਆਲ ਨਾਲ ਕਲਮਾ ਵਾਲੇ ਨੇ ਦੇਖਿਆ ਹੀ ਅੱਜ ਆ ਬਿਰਿਆਨੀ ਖਰੇ ਹਟਦਾ ਹੀ ਨਹੀਂ ਉਹ ਲੈ ਉਧਰ ਹੱਥ ਨਹੀਂ ਲੱਗਾ ਉਹਦੇ ਬੁੱਧੂ ਵੀ ਬੰਦੇ ਸਾਲੇ ਚਮਚੇ ਦਿੱਤੇ ਕਿਸ ਕੰਮ ਨੂੰ ਦਿੱਤੇ ਉਹਨਾਂ ਨੇ ਪ੍ਰਵਾਨ ਇੱਧਰ ਆ ਕੇ ਬਹਿ ਜਾ ਇੱਥੇ ਆ ਕੇ ਰੱਜ ਲੈ ਢਿੱਡੀ ਭਰ ਗਈ ਜਾਂ ਹਜੇ ਖਾਲੀ ਆ ਹੈ ਭਰ ਗਈ ਢਿੱਡੀ ਇਹ ਠੀਕ ਆ ਇੱਧਰ ਹੱਡ ਤਾਂ ਨਹੀਂ ਖਲੋਣੇ
ਇਹਨੂੰ ਖਿਲਾ ਦੇ, ਉਹਨੇ ਖਾ ਲੈਣਾ ਚਿਕਨ। ਫਟਾ ਦੇ ਬੁੱਧੂ ਉਹਨੂੰ, ਚਿਕਨ ਖਾ ਲਾ ਚਿਕਨ। ਉਹ ਹੱਡੀ ਤਾਂ ਕੱਢ ਦੇ ਭਰਾਵਾ, ਹੱਡੀ ਚਰੁੰਡ ਫਿੱਟਿਆ ਉਹਨੇ ਭਲਵਾਨ ਹੋਣਾ ਨੇ, ਕਹਿੰਦੇ ਚਿਕਨ ਇੱਧਰ ਲੈ। ਇੰਨਾ ਕੰਮ ਸੀ, ਹੋਰ ਆਵੇ ਕੁਛ ਪੀਣ ਨੂੰ। ਆਹ ਪੀ ਸੀ ਆ ਗੱਲ, ਆਹ ਤੇ ਬੋਨਲੈਸ ਹੀ ਆ, ਚੱਕ ਦੇ ਨਹੀਂ ਹੈਗੀ ਆ ਥੋੜੀ ਜਿਹੀ। ਕਲਮਾ ਲਿਆ ਹੌਲੀ ਖਾ ਲਾ, ਇਹ ਬਿਰਿਆਨੀ ਖਿਲਾਈ ਆ, ਦਵਾਈ ਆਪੋ ਆਪਣੀ ਆ, ਉਹ ਲੈਣੀ ਪੈਣੀ ਆ ਕੱਲ ਨੂੰ ਜਾ ਕੇ, ਉਸ ਹਿਸਾਬ ਨਾਲ ਖਾਈ। ਇੱਧਰ ਭਲਵਾਨ ਹੁਣੀ ਤਾਂ ਰੱਜ ਕੇ ਬੈਠੇ ਆ, ਪਰ ਹਜੇ ਵੀ ਪਤਾ ਨੀ ਕੀ ਚਰੁੰਡੀ ਫਿੱਟ ਜੀ ਆਉਂਦਾ। ਕਹਿੰਦਾ ਭਾਜੀ ਹੈਗੀ ਉਹ ਤਾਂ ਬਾਕੀ ਟੇਸਟੀ ਆ। ਠੀਕ ਆ, ਗੁੱਡ ਵਾ, ਹੈਦਰਾਬਾਦੀ ਆ, ਮੁਰਾਦਾਬਾਦੀ। ਟਿਸ਼ੂ, ਚਮਚਾ, ਪਲੇਟ, ਇਹ ਲੋੜ ਹੀ ਨੀ ਪੈਣੀ। ਦੇਖੀ ਤਾਂ ਕੀ ਹੋਣ ਲੱਗਾ ਇੱਥੇ। ਇਹ ਆਹ ਚੱਕ ਭਲਵਾਨ, ਇਹ ਲੱਗਾ ਇੱਧਰ ਹੜੰਬਾ ਚੱਲਣ, ਹੜੰਬਾ ਹੜੰਬਾ। ਟਿਸ਼ੂ ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ ਟਿਸ਼ੂ? ਆ ਪਲੇਟਾਂ ਪਲੂਟਾਂ ਇਹ ਤੁਸੀਂ ਰੱਖਿਆ ਕਰੋ, ਇੱਧਰ ਨਾ ਦਿਆ ਕਰੋ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਅਤੇ ਸਨੈਪਚੈਟ ਦੀ ਆਈ ਡੀ ਹੈਗੀ ਆ ਜੀ bpawar3, ਅਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਅਤੇ ਕਰ ਲਿਓ ਸਾਰੇ ਜਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਥੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫ਼ਤੇ 'ਚ ਦੋ ਕੀ ਪਾਈਦੇ ਆ, ਅਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ, ਅਤੇ ਕਰ ਲਿਓ ਫੋਲੋ ਹੋਣਾ ਪਈ।